Z5 ਐਪ ਡਾਊਨਲੋਡ ਕਰੋ ਤੇ ਵੇਖੋ ਪੂਰੇ ਐਪੀਸੋਡ ਬਿਲਕੁਲ ਫ੍ਰੀ। ਜਾ ਕੇ ਕਹਿ ਦੇ ਉਹਨਾਂ ਨੂੰ ਲੈ ਦਿੰਦਾ ਮੈਂ ਪੈਸੇ ਉਹਨਾਂ ਦੇ, ਜੋ ਹੁੰਦਾ ਕਰ ਲਵੇ। ਬਹੁਤ ਦੇਖਿਆ ਮੈਂ ਉਹਨਾਂ ਵਰਗੇ ਔਰਤਾਂ, ਚੱਲ ਤੂੰ। ਓਏ ਤੇਰੀ ਏਡੀ ਹਿੰਮਤ, ਜਦੋਂ ਮੇਰੀ ਮੰਮੀ ਬਾਰੇ ਪੁੱਠਾ ਸਿੱਧਾ ਬੋਲੇਗਾ ਹੈ ਤੇਰੀ ਤਾਂ ਮੈਂ। ਕਿਤੇ ਅਜੇ ਬਾਈ ਜੀ ਇਹਨੂੰ ਜਾਨੋ ਹੀ ਨਾ ਮਾਰ ਦੇਣ। ਜਿਹੜੀ ਔਰਤ ਨੇ ਤੈਨੂੰ ਪੈਸਿਆਂ ਵਾਸਤੇ ਹੈਲਪ ਕੀਤੀ, ਮਦਦ ਕੀਤੀ, ਤੇ ਤੂੰ ਉਹਨੂੰ ਹੀ ਪੁੱਠਾ ਸਿੱਧਾ ਬੋਲੇਗਾ? ਆਪਣੀ ਔਰਤ ਤੋਂ ਤੂੰ ਲੋਕਾਂ ਦੇ ਘਰੇ ਕੰਮ ਕਰਾਉਂਦਾ ਹੈ ਤੇ ਖੁਦ ਐਸ਼ ਕਰਦਾ ਹੈ? ਅੱਜ ਨੀ ਮੈਂ ਤੈਨੂੰ ਛੱਡਦਾ, ਅੱਜ ਨੀ ਤੈਨੂੰ ਛੱਡਦਾ। ਮੇਰੀ ਮਾਂ ਨੂੰ ਪੁੱਠਾ ਸਿੱਧਾ ਬੋਲੇਗਾ? ਛੱਡੋ ਬਾਈ ਜੀ, ਮੇਰੀ ਮਾਂ ਨੂੰ ਪੁੱਠਾ ਸਿੱਧਾ ਬੋਲੇਗਾ ਤੇਰੀ ਮੈਂ? ਛੱਡੋ। ਹਾਏ ਮੈਂ ਮਰ ਗਈ। ਉਹ ਕੀ ਗੱਲ ਕਰ ਰਹੀ ਹੈ ਹਜਿੰਦਰ? ਖੁਸ਼ੀ ਚ ਪੀਤੀ ਹੋਣੀ ਆ, ਕਿਉਂਕਿ ਕੱਲ ਇਹ ਸਭ ਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਇਹਦੀ ਮੰਗਣੀ ਇਹਦੀ ਮਨਪਸੰਦ ਕੁੜੀ ਹਲੀਨ ਨਾਲ ਪੱਕੀ ਕੀਤੀ ਹੈ ਨਾ ਯੂਵੀ? ਮੈਂ ਸਹੀ ਕਹਿ ਰਹੀ ਹਾਂ ਨਾ? ਓਹੋ ਛੱਡ ਨਾ ਹਜਿੰਦਰ, ਅੱਜ ਸਾਡੇ ਬੱਚਿਆਂ ਦੀ ਮੰਗਣੀ ਆ ਤੇ ਹਲੀਨ ਨਾ ਸਵੇਰ ਤੋਂ ਹੀ ਬੜੀ ਪਰੇਸ਼ਾਨ ਆ ਕਿ ਮੰਗਣੀ ਵਾਸਤੇ ਉਹ ਕਿਹੜੇ ਕੱਪੜੇ ਪਾਵੇ, ਜੋ ਕਿ ਯੁਵਰਾਜ ਨੂੰ ਵੇਖ ਕੇ ਪਾਗਲ ਹੀ ਹੋ ਜਾਏ ਪਾਗਲ। ਦੇਖ ਯੁਵਰਾਜ, ਅੱਜ ਤੇਰੀ ਮੰਗਣੀ ਹੈ ਤੇ ਛੇਤੀ ਵਿਆਹ ਵੀ ਹੋ ਜਾਏਗਾ। ਮੇਰੇ ਤੋਂ ਬਾਅਦ ਇਸ ਘਰ ਦੀਆਂ ਸਾਰੀ ਜ਼ਿੰਮੇਵਾਰੀਆਂ ਤੇਰੇ ਉੱਤੇ ਨੇ, ਸਿਆਣਾ ਬਣ। ਇਹ ਸ਼ਰਾਬ ਨੇ ਅੱਜ ਤੱਕ ਕਦੀ ਕਿਸੇ ਦਾ ਕੁਝ ਸੁਧਾਰਿਆ ਜੋ ਤੇਰਾ ਸੁਧਾਰੂਗੀ? ਹਰਲੀਨ ਤੇਰੀ ਹੋਣ ਵਾਲੀ ਘਰਵਾਲੀ ਹੈ, ਤੇਰੀ ਘਰਵਾਲੀ ਦੀਆਂ ਇਸ ਘਰ ਦੀਆਂ ਜ਼ਿੰਮੇਵਾਰੀਆਂ ਤੇਰੇ ਤੇ ਹੋਰ ਵਧਣ ਗਈਆਂ। ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਸਿੱਖ। ਆਮ ਸੋਰੀ ਮੰਮੀ, ਇਹ ਪਹਿਲੀ ਤੇ ਆਖਰੀ ਵਾਰ ਸੀ। ਮੈਂ ਵਾਅਦਾ ਕਰਦਾ ਕਿ ਅੱਗੇ ਤੋਂ ਜ਼ਿੰਦਗੀ ਚ ਕਦੇ ਨਹੀਂ ਹੋਊਗਾ ਇਦਾਂ। ਚੱਲ ਛੱਡ, ਹੁਣ ਤੂੰ ਛੇਤੀ ਨਾਲ ਜਾ ਕੇ ਤਿਆਰ ਹੋ ਜਾ, ਥੋੜੀ ਦੇਰ ਚ ਤੇਰੀ ਮੰਗਣੀ ਦਾ ਪ੍ਰੋਗਰਾਮ ਸ਼ੁਰੂ ਹੋਣ ਵਾਲਾ ਹੈ। ਸਭ ਠੀਕ ਹੈ? ਰੋਂਦੇ ਕਿਉਂ ਹੋ ਤੁਸੀਂ? ਕੀ ਹੋਇਆ, ਕੀ ਹੈ? ਰਾਨੂ ਦੀਦੀ ਕੁਛ ਬੋਲੋ, ਕੀ ਹੋਇਆ, ਕਿਉਂ ਰੋ ਰਹੇ ਹੋ? ਸਰਗੁਣ, ਮੇਰੇ ਘਰ ਵਾਲੇ ਨੂੰ ਕੱਲ ਬੀਬੀ ਜੀ ਦੇ ਗੁੰਡਿਆਂ ਨੇ ਰਾਤੀ ਬਹੁਤ ਕੁੱਟਿਆ। ਸਾਰੀ ਰਾਤ ਤੋਂ ਘਰੇ ਨੀ ਵੜਿਆ, ਮੈਨੂੰ ਲੱਗਿਆ ਕਿਤੇ ਦਾਰੂ ਪੀ ਕੇ ਪਿਆ ਹੋਣਾ ਸੜਕ ਸੁੜਕ ਤੇ, ਇਸ ਕਰਕੇ ਮੈਂ ਗੁੱਸੇ ਸੀ। ਪਰ ਉਹ ਵਿਚਾਰਾ ਤਾਂ ਤੇ ਰਾਨੂ ਦੀਦੀ, ਉਹ ਠੀਕ ਤਾਂ ਹੈ? ਇਸ ਵੇਲੇ ਉਹ ਹੈ ਕਿੱਥੇ? ਨਹੀਂ, ਹਸਪਤਾਲ ਵਿਚ ਹੈ। ਬਹੁਤ ਬੁਰਾ ਹਾਲ ਕੀਤਾ ਬੀਬੀ ਜੀ ਦੇ ਬਦਮਾਸ਼ ਗੁੰਡਿਆਂ ਨੇ ਉਹਦਾ। ਜਿੱਦਾਂ ਦਾ ਮਰਜ਼ੀ ਹੈ, ਇਹ ਤਾਂ ਮੇਰਾ ਘਰ ਵਾਲਾ ਨਾ, ਜੇ ਕੱਲ ਕਲਾ ਨੂੰ ਉਹਨੂੰ ਕੁਛ ਹੋ ਗਿਆ ਤਾਂ ਮੈਂ ਕਿੱਥੇ ਜਾਵਾਂਗੀ? ਤਾਂ ਫਿਰ ਰਾਨੂ ਦੀਦੀ, ਤੁਹਾਨੂੰ ਵੀ ਉਹਦੇ ਨਾਲ ਹਸਪਤਾਲ ਜਾਣਾ ਚਾਹੀਦਾ ਸੀ, ਇੱਥੇ ਨਹੀਂ ਹੋਣਾ ਚਾਹੀਦਾ ਸੀ। ਸੱਚ ਕਹਾਂ ਤਾਂ ਮੇਰਾ ਉਹਨੂੰ ਛੱਡ ਕੇ ਉਹਨਾਂ ਬਿਲਕੁਲ ਵੀ ਮਨ ਨਹੀਂ ਸੀ, ਪਰ ਅੰਦਰ ਹੀ ਅੰਦਰ ਇਨ ਸਭ ਗੱਲਾਂ ਨਾਲ ਮੇਰਾ ਬਹੁਤ ਦਮ ਘੁੱਟ ਰਿਹਾ ਸੀ।
ਕੁਛ ਸਮਝ ਨਹੀਂ ਆ ਰਿਹਾ ਸੀ ਕੀ ਕਰਾਂ, ਇਸ ਕਰਕੇ ਇੱਥੇ ਆ ਗਈ ਕਿ ਤੁਹਾਡੇ ਸਾਰਿਆਂ ਨਾਲ ਸਲਾਹ ਕਰ ਸਕਾਂਗੀ। ਸੋਚਿਆ ਕਿ ਆਸ਼ਾ ਜੀ ਨਾਲ ਗੱਲ ਕਰਾਂਗੀ ਕਿ ਕੀ ਕਰਾਂ ਇਸ ਬੀਬੀ ਜੀ ਦਾ ਮੈਂ। ਬਸ ਰੱਬ ਕਰੇ ਮੇਰੇ ਹੱਥ ਤੁਹਾਡੇ ਖਿਲਾਫ ਸਾਰੇ ਸਬੂਤ ਲੱਗ ਜਾਣ। ਜਿਸ ਦਿਨ ਸਾਰੇ ਸਬੂਤ ਲੱਗ ਗਏ ਨਾ ਰੱਬ ਦੀ ਸੋ, ਤੁਹਾਨੂੰ ਮੈਂ ਤਾਂ ਜੇਲ੍ਹ ਦੀ ਚੱਕੀ ਪਸਵਾਉਂਗੀ। ਤਾਂ ਫਿਰ ਰਾਣੋ ਦੀਦੀ ਹੁਣ ਤੁਸੀਂ ਕੀ ਕਰੋਗੇ? ਇੱਦਾਂ ਹੀ ਰੋਂਦੇ ਰਹੋਗੇ ਜਾਂ ਫਿਰ ਕੁਛ ਕਰੋਗੇ ਵੀ? ਸਰਗੁਣ ਪੁੱਤਰ, ਮੈਨੂੰ ਪਤਾ ਹੈ ਕਿ ਤੂੰ ਰਾਣੋ ਦਾ ਭਲਾ ਚਾਹੁੰਦੀ ਹੈ, ਪਰ ਪੁੱਤਰ ਕੀ ਤੂੰ ਬੀਬੀ ਜੀ ਵਰਗੀ ਤਾਕਤਵਰ ਔਰਤ ਨਾਲ ਲੜ ਸਕੇਗੀ? ਮੰਮੀ, ਹਰਜਿੰਦਰ ਬੀਬੀ ਜੀ ਇਸੀ ਗੱਲ ਦਾ ਤਾਂ ਫਾਇਦਾ ਚੁੱਕਦੇ ਨੇ। ਉਹਨਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਹੈ ਕਿ ਉਹਨਾਂ ਦੇ ਖਿਲਾਫ ਕੋਈ ਆਵਾਜ਼ ਨਹੀਂ ਚੱਕੇਗਾ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿ ਸਕੇਗਾ। ਮੈਂ ਮੰਨਦੀ ਹਾਂ ਇਹਨਾਂ ਦਾ ਘਰ ਵਾਲਾ ਸ਼ਰਾਬੀ ਹੈ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਹੋਇਆ ਨਾ ਕਿ ਬੀਬੀ ਜੀ ਦੇ ਗੁੰਡਿਆਂ ਨੂੰ ਲਾਇਸੈਂਸ ਮਿਲ ਗਿਆ ਉਹਨੂੰ ਕੁੱਟਣ ਦਾ। ਨਾਲੇ ਮੰਮੀ, ਉਹ ਗੁੰਡੇ ਰਾਣੋ ਦੀਦੀ ਦੇ ਘਰ ਵਾਲੇ ਨੂੰ ਜਾਨੋ ਮਾਰ ਵੀ ਸਕਦੇ ਸੀ। ਪਰ ਪੁੱਤਰ, ਇਹਨਾਂ ਨੇ ਵੀ ਤੇ ਉਹਨਾਂ ਕੋਲ ਪੈਸੇ ਲੈ ਕੇ ਟਾਈਮ ਨਾਲ ਵਾਪਸ ਨਹੀਂ ਨਾ ਕੀਤੇ, ਹੁਣ ਬੀਬੀ ਜੀ ਨੇ ਵੀ ਤੇ ਆਪਣੇ ਤਰੀਕੇ ਨਾਲ ਵਸੂਲਣੇ ਹੀ ਨੇ ਨਾ। ਵੈਸੇ ਪੁੱਤਰ, ਉਹ ਇੰਨੇ ਵੀ ਮਾੜੇ ਹੈ ਨੀ, ਸਾਡਾ ਢਾਬਾ ਵੀ ਤੇ ਉਹਨਾਂ ਨੇ ਬਚਾਇਆ ਹੈ ਨਾ। ਮੈਨੂੰ ਲੱਗਦਾ ਜੇ ਬੀਬੀ ਜੀ ਦੇ ਨਾਲ ਆਰਾਮ ਨਾਲ ਬਹਿ ਕੇ ਗੱਲ ਕੀਤੀ ਜਾਵੇ ਨਾ, ਉਹ ਜ਼ਰੂਰ ਸਮਝਣਗੇ। ਨਹੀਂ ਮੰਮੀ, ਉਸ ਔਰਤ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਕਈ ਵਾਰੀ ਮੈਂ ਉਸ ਦਾ ਅਸਲੀ ਰੂਪ ਵੇਖ ਚੁੱਕੀ ਹਾਂ ਆਪਣੀ ਅੱਖਾਂ ਦੇ ਨਾਲ। ਉਹ ਔਰਤ ਭੇੜ ਦੀ ਖਾਲ ਚ ਭੇੜਿਆ ਹੈ। ਜੇ ਹਰਜਿੰਦਰ ਬੀਬੀ ਜੀ ਨੂੰ ਪੈਸੇ ਚਾਹੀਦੇ ਨੇ ਤਾਂ ਕਾਨੂੰਨੀ ਤਰੀਕੇ ਨਾਲ ਵੀ ਤਾਂ ਪੈਸੇ ਵਾਪਸ ਲੈ ਸਕਦੇ ਆ ਨਾ। ਕਾਨੂੰਨ ਹੱਥ ਚ ਲੈਣ ਦੀ ਕੀ ਲੋੜ ਸੀ ਉਹਨਾਂ ਨੂੰ? ਤੇ ਮੈਂ ਉਹਨਾਂ ਨੂੰ ਕਾਨੂੰਨ ਮੰਨਣ ਤੇ ਮਜਬੂਰ ਕਰ ਦਾਂਗਾ। ਮੰਮੀ ਜੀ ਦੇ ਮੂੰਹ ਤੇ ਐਡੀ ਰੌਣਕ, ਇੰਨੀ ਖੁਸ਼ੀ ਮੈਂ ਆਪਣੇ ਵਿਆਹ ਦੇ ਟਾਈਮ ਵੀ ਨਹੀਂ ਵੇਖੀ ਸੀ। ਜਿੰਨੇ ਖੁਸ਼ ਮੰਮੀ ਜੀ ਅੱਜ ਦਿਸ ਰਹੇ ਨੇ। ਮੈਂ ਮੰਗਣੀ ਨਹੀਂ ਕਰਨੀ, ਮੈਂ ਸੋਚ ਰਿਹਾ ਕਿ ਮੈਂ ਇੱਥੋਂ ਭੱਜ ਜਾ। ਸੱਚੀ? ਤੇ ਜਿਹਦੇ ਲਈ ਤੂੰ ਭੱਜ ਰਿਹਾ ਆ ਉਹਨੂੰ ਤਾਂ ਪਤਾ ਵੀ ਨਹੀਂ ਕਿ ਤੂੰ ਉਹਨੂੰ ਪਿਆਰ ਕਰਦਾ ਆ। ਤਾਂ ਫਿਰ ਕੀ ਕਰਾਂ ਦੀ ਮੈਂ, ਹਮੇਸ਼ਾ ਦੇ ਵਾਂਗੂ ਨਾ। ਹੁਣ ਤੁਸੀਂ ਕੋਈ ਰਸਤਾ ਕੱਢੋ। ਹੁਣ ਤੂੰ ਉਸ ਕੁੜੀ ਨਾਲ ਵਿਆਹ ਕਰਾ ਜਿਹਨੇ ਤੈਨੂੰ ਆਪਣਾ ਸਮਝ ਲਿਆ ਆ, ਜਿਹਨੇ ਤੇਰੇ ਲਈ ਜ਼ਿੰਦਗੀ ਭਰ ਦੇ ਸੁਪਨੇ ਸਜਾਏ ਨੇ। ਜਿੰਨਾ ਖੁਸ਼ ਤੁਸੀਂ ਆਪਣੇ ਬੈਸਟ ਫਰੈਂਡ ਦੀ ਭੈਣ ਦੇ ਵਿਆਹ ਲਈ ਹੋ, ਉਹਨਾਂ ਖੁਸ਼ ਤੁਸੀਂ ਸਾਡੇ ਵਿਆਹ ਲਈ ਕਿਉਂ ਨਹੀਂ ਹੋ? ਓ ਨਹੀਂ ਨਹੀਂ ਹਰਲੀਨ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹਦਾ ਮਤਲਬ ਕਿ ਤੁਸੀਂ ਖੁਸ਼ ਹੋ? ਹਾਂ ਮੈਂ ਖੁਸ਼ ਹਾਂ। ਤੁਸੀਂ ਹਮੇਸ਼ਾ ਮੇਰਾ ਸਾਥ ਦੋਗੇ ਨਾ? ਉਸ ਮਾਂ ਦੇ ਕੀਤੇ ਹੋਏ ਵਾਅਦੇ ਪੂਰੇ ਕਰ ਜੋ ਉਸਨੇ ਆਪਣੀ ਪੱਕੀ ਸਹੇਲੀ ਖੁਸ਼ਪ੍ਰੀਤ ਨਾਲ ਕੀਤੇ ਨੇ। ਦੇਖ ਯੂਵੀ ਪੁੱਤਰ, ਤੇਰੀ ਮਾਂ ਨੇ ਖੁਸ਼ਪ੍ਰੀਤ ਨੂੰ ਜ਼ੁਬਾਨ ਦਿੱਤੀ ਹੈ ਕਿ ਤੇਰਾ ਵਿਆਹ ਹਰਲੀਨ ਨਾਲ ਹੀ ਹੋਏਗਾ। ਹੁਣ ਤੂੰ ਦੱਸ ਕਿ ਤੂੰ ਮੇਰੀ ਦਿੱਤੀ ਜ਼ੁਬਾਨ ਨੂੰ ਪੂਰਾ ਕਰੇਗਾ, ਹਰਲੀਨ ਨਾਲ ਵਿਆਹ ਕਰਾਏਗਾ ਨਾ? ਤੇ ਉਸ ਬਾਪ ਦੇ ਸੁਪਨੇ ਪੂਰੇ ਕਰ ਜੋ ਆਪਣੀ ਕੁੜੀ ਨੂੰ ਵਿਆਹ ਦੇ ਲਾਲ ਜੋੜੇ ਵਿੱਚ ਵੇਖਣਾ ਚਾਹੁੰਦਾ ਆ। ਉਹਨਾਂ ਨੇ ਕੋਈ ਚੋਰੀ ਕੀਤੀ ਵੀ ਜਾਂ ਸਿਰਫ ਮਿੱਟੀ ਚੁੱਕ ਲਿਆਏ? ਦੀਦੀ, ਉਦਣ ਦਾ ਮੈਂ ਉਹਨਾਂ ਨੂੰ ਫੋਨ ਕਰ ਰਿਹਾ ਪਰ ਫੋਨ ਨਹੀਂ ਚੱਕ ਰਹੇ। ਮੈਨੂੰ ਤਾਂ ਲੱਗਦਾ ਹੈ ਉਹਨਾਂ ਨੇ ਸਾਰਾ ਸਮਾਨ ਚੋਰੀ ਕਰਕੇ ਵੇਚਤਾ, ਦਾਰੂ ਦੂਰੂ ਪੀ ਰਹੇ ਹੋਣਗੇ ਉਹ। ਨਾ ਤੂੰ ਇਹ ਕਿਵੇਂ ਕਹਿ ਸਕਦਾ ਹੈ? ਤੈਨੂੰ ਵੀ ਪਤਾ ਉਹਨਾਂ ਨੇ ਚੋਰੀ ਕੀਤੀ ਵੀ ਹੈ ਕਿ ਨਹੀਂ? ਦੀਦੀ, ਆਹੀ ਤਾਂ ਦੱਸਣ ਲਈ ਮੈਂ ਪਾਗਲ ਹੋ ਰਿਹਾ ਸੀ, ਤਾਂ ਹੀ ਤਾਂ ਮੈਂ ਸਾਰਿਆਂ ਨੂੰ ਬੁਲਾ ਰਿਹਾ ਸੀ ਇੱਥੇ। ਉਹ ਦੀਦੀ, ਜਦੋਂ ਮੈਂ ਆ ਰਿਹਾ ਸੀ ਨਾ, ਉਦੋਂ ਮੈਂ ਸਰਗੁਣ ਨੂੰ ਪੁਲਿਸ ਸਟੇਸ਼ਨ ਜਾਂਦੇ ਹੋਏ ਦੇਖਿਆ। ਮੈਨੂੰ ਤਾਂ ਲੱਗਦਾ ਉਹ ਚੋਰੀ ਦੀ ਰਾਬਟ ਲਿਖਾਉਣ ਵਾਸਤੇ ਥਾਣੇ ਗਈ ਹੋਣੀ ਹੈ। ਉਹ ਬੇਵਕੂਫਾ, ਤੂੰ ਇਹ ਗੱਲ ਮੈਨੂੰ ਪਹਿਲਾਂ ਨਹੀਂ ਸੀ ਕਹਿ ਸਕਦਾ? ਹੁਣ ਜਾ ਕੇ ਮੈਨੂੰ ਤੂੰ ਕੋਈ ਚੰਗੀ ਖਬਰ ਸੁਣਾਈ ਹੈ।
ਉਸ ਆਸ਼ਾ ਨੂੰ ਤੜਪਦੇ ਹੋਏ ਦੇਖ ਕੇ ਨਾ ਮੇਰੇ ਦਿਲ ਨੂੰ ਜੋ ਸਕੂਨ ਮਿਲਦਾ ਨਾ ਮੈਂ ਤਾਂ ਤੈਨੂੰ ਦੱਸ ਵੀ ਨਹੀਂ ਸਕਦੀ। ਮੈਂ ਇੱਕ ਕੰਮ ਕਰਦਾ ਦੀਦੀ, ਮੈਂ ਜਾ ਕੇ ਢਾਬੇ ਤੇ ਚੱਕਰ ਮਾਰ ਕੇ ਆਉਣਾ। ਇਸ ਗਰੀਬ ਔਰਤ ਦੇ ਘਰ ਵਾਲੇ ਨੂੰ ਇੰਨਾ ਜ਼ਿਆਦਾ ਕੁੱਟਿਆ ਗਿਆ ਤੇ ਉਹ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੈ ਤੇ ਅਧਮਰੀ ਹਾਲਤ ਚ ਹੈ। ਕੁੱਟ ਕੁੱਟ ਕੇ ਅਧਮਰਾ ਕਰਤਾ ਸਾਹਿਬ ਜੀ, ਮੈਂ ਹੁਣੇ ਹੁਣੇ ਹਸਪਤਾਲ ਤੋਂ ਹੀ ਆ ਰਹੀ ਹਾਂ। ਇੱਥੇ ਬੜੀ ਮੁਸ਼ਕਿਲ ਨਾਲ ਤਾਂ 2 ਟਾਈਮ ਦਾ ਗੁਜ਼ਾਰਾ ਚੱਲਦਾ, ਹੁਣ ਮੈਂ ਹਸਪਤਾਲ ਦਾ ਖਰਚਾ ਕਿੱਥੋਂ ਚੱਕਾਂਗੀ। ਇੰਸਪੈਕਟਰ ਸਾਹਿਬ, ਮੈਂ ਓਫੈਂਡਰ ਦੇ ਖਿਲਾਫ FIR ਦਰਜ ਕਰਵਾਉਣਾ ਚਾਹੁੰਦੀ ਹਾਂ। ਮੈਂ ਹਰਜਿੰਦਰ ਬੀਬੀ ਜੀ ਦੇ ਖਿਲਾਫ FIR ਦਰਜ ਕਰਵਾਉਣਾ ਚਾਹੁੰਦੀ ਹਾਂ। ਉਹ ਤੇਰਾ ਦਿਮਾਗ ਤਾਂ ਠੀਕ ਹੈ, ਉਹ ਤੈਨੂੰ ਪਤਾ ਵੀ ਹੈ ਕਿ ਤੂੰ ਕਿਆ ਕਰ ਰਹੀ ਹੈ। ਚਲੋ ਉੱਠ, ਦੌੜ ਜਾ ਤੂੰ। ਕੀ ਗੱਲ, ਹਰਜਿੰਦਰ ਬੀਬੀ ਜੀ ਦਾ ਨਾਂ ਸੁਣਦੇ ਹੀ ਤੁਹਾਡੇ ਮੂੰਹ ਦਾ ਰੰਗ ਕਿਉਂ ਉੱਡ ਗਿਆ? ਇੱਕ ਗੱਲ ਦੱਸੋ ਇੰਸਪੈਕਟਰ ਸਾਹਿਬ, ਤੁਸੀਂ ਸਰਕਾਰ ਦੇ ਲਈ ਕੰਮ ਕਰਦੇ ਹੋ ਜਾਂ ਫਿਰ ਹਰਜਿੰਦਰ ਬੀਬੀ ਜੀ ਦੇ ਲਈ? ਬੇਸ਼ੱਕ ਮੈਂ ਸਰਕਾਰ ਦੇ ਲਈ ਕੰਮ ਕਰਦਾ, ਪਰ ਇਸ ਇਲਾਕੇ ਦੀ ਸਰਕਾਰ ਹਰਜਿੰਦਰ ਜੀ ਨੇ। ਸਰਕਾਰ ਸੰਵਿਧਾਨ ਦੇ ਨਾਲ ਚੱਲਦੀ ਹੈ ਇੰਸਪੈਕਟਰ ਸਾਹਿਬ, ਕਿਸੇ ਦੇ ਡਰ ਦੇ ਨਾਲ ਨਹੀਂ। ਤੁਸੀਂ ਚੁੱਪ ਚਾਪ ਆਪਣਾ ਕੰਮ ਕਰੋ। FIR ਤਾਂ ਮੈਂ ਲਿਖ ਲੂ, ਮੇਰੀ ਸਿਹਤ ਤੇ ਕੀ ਅਸਰ ਹੈ? ਪਰ ਤੂੰ ਕੁੜੀਏ ਇੱਕ ਵਾਰ ਫੇਰ ਸੋਚ ਲੈ। ਇੰਸਪੈਕਟਰ ਸਾਹਿਬ, ਮੈਂ ਬਹੁਤ ਸੋਚ ਸਮਝ ਕੇ ਇੱਥੇ ਤੱਕ ਆਈ ਹਾਂ। ਤੁਸੀਂ ਬੇਫਿਕਰ ਹੋ ਕੇ ਕੰਪਲੇਂਟ ਲਿਖ, ਬਾਕੀ ਸਭ ਮੈਂ ਦੇਖ ਲਾਂਗਾ। ਇੰਸਪੈਕਟਰ ਸਾਹਿਬ, ਕੀ ਗੱਲ ਹੋ ਗਈ? ਹਰਜਿੰਦਰ ਬੀਬੀ ਜੀ ਦੇ ਖਿਲਾਫ਼ ਕੰਪਲੇਂਟ ਹੈ ਜੀ, ਇਹਨਾਂ ਨੂੰ ਹੁਣੇ ਸਾਡੇ ਨਾਲ ਥਾਣੇ ਜਾਣਾ ਪੈਣਾ ਜੀ। ਤੁਹਾਨੂੰ ਨਾ ਸ਼ਾਇਦ ਪਤਾ ਨਹੀਂ ਹੈ ਕਿ ਤੁਸੀਂ ਕੀ ਬੋਲ ਰਹੇ ਹੋ। ਇਹਨਾਂ ਨੂੰ ਹਰਜਿੰਦਰ ਬੀਬੀ ਜੀ ਨੂੰ ਫੜਨ ਆਏ ਹੋ? ਹੈ ਕੌਣ ਹੋ ਜਿਹਦੀ ਏਡੀ ਹਿੰਮਤ ਹੋ ਗਈ ਕਿ ਮੇਰੀ ਮਾਂ ਦੇ ਖਿਲਾਫ ਰਿਪੋਰਟ ਲਿਖਾਏ? ਮਾਫ ਕਰਨਾ ਸਰ, FIR ਤੁਹਾਡਾ ਨਾਮ ਹੀ ਦਰਜ ਹੈ। ਪਰ ਫਿਲਹਾਲ ਅਸੀਂ ਬੀਬੀ ਜੀ ਨੂੰ ਲੈਣ ਆਇਆ, ਇਹਨਾਂ ਦੇ ਬਾਅਦ ਤੁਹਾਨੂੰ ਹੀ ਬੁਲਾਇਆ ਜਾਏਗਾ, ਬਾਕੀ ਦੀ ਗੱਲਬਾਤ ਅਸੀਂ ਥਾਣੇ ਜਾ ਕੇ ਕਰਦੇ ਹਾਂ। ਇੰਸਪੈਕਟਰ ਸਾਹਿਬ, ਲੱਗਦਾ ਤੁਹਾਨੂੰ ਬੀਬੀ ਜੀ ਦੀ ਤਾਕਤ ਦਾ ਅੰਦਾਜ਼ਾ ਨਹੀਂ ਹੈ, ਤਾਂ ਹੀ ਤੁਸੀਂ ਉਹਨਾਂ ਦੇ ਮੁੰਡੇ ਦਾ ਆਕਰ ਫੰਕਸ਼ਨ ਖਰਾਬ ਕਰ ਰਹੇ ਹੋ। ਇਹ ਸਭ ਤੁਸੀਂ ਠੀਕ ਨਹੀਂ ਕਰ ਰਹੇ ਹੋ। ਮੈਡਮ, ਇਹ ਸਭ ਸਾਡੇ ਪ੍ਰੋਸੀਜਰ ਦਾ ਹਿੱਸਾ ਹੈ, ਮੈਨੂੰ ਉਮੀਦ ਹੈ ਕਿ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਓਏ ਫੜ ਲੈਣਾ, ਰੁਕ ਜਾਈ ਉਮੀ। ਰੁਕ ਜਾ ਯੁਵਰਾਜ, ਕਾਨੂੰਨ ਨੂੰ ਆਪਣੇ ਹੱਥ ਵਿਚ ਨਾ ਲੈ। ਇਹ ਥਾਣੇਦਾਰ ਸਾਹਿਬ ਨੇ, ਇਹ ਵਿਚਾਰੇ ਵੀ ਤਾਂ ਆਪਣੀ ਡਿਊਟੀ ਕਰ ਰਹੇ ਨੇ, ਤੇ ਮੈਂ ਵੀ ਕਾਨੂੰਨ ਦਾ ਸਾਥ ਦੇਵਾਂਗੀ, ਨਾ ਕਿ ਕਾਨੂੰਨ ਦੇ ਖਿਲਾਫ ਜਾਵਾਂਗੀ। ਮੈਨੂੰ ਇਹਨਾਂ ਦੇ ਨਾਲ ਜਾਣਾ ਪਏਗਾ।
ਮੰਮੀ ਜੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਇਹ ਸਭ ਕੁਛ ਮੈਂ ਸਾਂਭਲਾਂਗਾ। ਨਹੀਂ ਯੂਵੀ, ਮੈਨੂੰ ਜਾਣਾ ਹੀ ਪਏਗਾ, ਮੇਰਾ ਜਾਣਾ ਬਹੁਤ ਜ਼ਰੂਰੀ ਹੈ ਤਾਂ ਕਿ ਮੈਨੂੰ ਪਤਾ ਤਾਂ ਲੱਗੇ ਕਿ ਇਹ ਕੰਪਲੇਂਟ ਕੀਤੀ ਕਿਸ ਨੇ ਹੈ ਤੇ ਕਿਉਂ ਕੀਤੀ ਹੈ। ਮੈਂ ਵੀ ਤਾਂ ਦੇਖਾਂ ਕਿ ਉਹ ਇਨਸਾਨ ਦਿਸਦਾ ਕਿਵੇਂ ਹੈ। ਨਹੀਂ ਹੈ ਜਿੰਦਰ, ਤੂੰ ਨਾ ਜਾ। ਨਹੀਂ ਖੁਸ਼ਪ੍ਰੀਤ। ਓਏ ਪਗੋੜੇ, ਕਿੱਥੇ ਜਾ ਰਹੇ? ਦੇਖੇ ਇੰਸਪੈਕਟਰ ਸਾਹਿਬ ਤੁਸੀਂ, ਬੀਬੀ ਜੀ ਨੇ ਕਿੱਦਾਂ ਦੇ ਇਨਸਾਨ ਪਾਲ ਕੇ ਰੱਖੇ ਹੋਏ ਨੇ, ਜਿਹੜੇ ਕਿ ਗਰੀਬਾਂ ਦੇ ਹੱਥ ਪੈਰ ਤੋੜ ਕੇ ਉਹਨਾਂ ਨੂੰ ਜਾਨਵਰਾਂ ਵਾਂਗ ਕੁੱਟਦੇ ਨੇ। ਹੋ ਗਈ ਤੇਰੀ ਬਕਵਾਸ, ਹੁਣ ਮੁੱਦੇ ਦੀ ਗੱਲ ਕਰੀਏ। ਵਾਹ ਜੀ ਵਾਹ, ਕਿੰਨੀ ਵਧੀਆ ਐਕਟਿੰਗ ਕਰਦੇ ਹੋ ਤੁਸੀਂ, ਜਿਵੇਂ ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ। ਓ ਸੋਰੀ ਸੋਰੀ ਸੋਰੀ, ਤੁਹਾਨੂੰ ਪਤਾ ਹੀ ਕਿਵੇਂ ਹੋਏਗਾ, ਕਿਉਂਕਿ ਤੁਸੀਂ ਦਿਨ ਰਾਤ ਹੋਰ ਲੋਕਾਂ ਨੂੰ ਵੀ ਤਾਂ ਡਰਾਉਣਾ ਧਮਕਾਉਣਾ ਜਾਂ ਮਾਰਨਾ ਹੁੰਦਾ ਹੈ ਨਾ, ਇਸ ਕਰਕੇ ਕੱਲੇ ਕੱਲੇ ਦਾ ਹਿਸਾਬ ਤਾਂ ਤੁਸੀਂ ਰੱਖ ਨਹੀਂ ਸਕਦੇ। ਮੈਂ ਸਮਝ ਸਕਦੀ ਹਾਂ ਤੁਹਾਡੀ ਤਕਲੀਫ ਨੂੰ, ਪਰ ਕੋਈ ਗੱਲ ਨਹੀਂ, ਇਹ ਸਭ ਯਾਦ ਕਰਾਂ ਚ ਨਾ ਮੈਂ ਤੁਹਾਡੀ ਮਦਦ ਕਰਦੀ ਹਾਂ। ਕੱਲ ਰਾਤ ਨੂੰ ਤੁਹਾਡੇ ਮੁੰਡੇ ਨੇ ਸ਼ਰਾਬ ਪੀ ਕੇ ਇਸ ਔਰਤ ਦੇ ਘਰ ਵਾਲੇ ਨੂੰ ਬਹੁਤ ਜ਼ਿਆਦਾ ਕੁੱਟਿਆ। ਅੱਜ ਨਹੀਂ ਤੈਨੂੰ ਮੈਂ ਛੱਡਦਾ। ਇੰਨਾ ਜ਼ਿਆਦਾ ਕੁੱਟਿਆ ਕਿ ਉਹ ਹਜੇ ਵੀ ਹਸਪਤਾਲ ਦੇ ਵਿੱਚ ਦਾਖਲ ਹੈ। ਉਹ ਤੇਰੀ ਮਰ ਗਈ ਹੁਣ, ਜਿੱਦਾਂ ਦੀ ਕਰਨੀ ਉਦਾਂ ਦੀ ਭਰਨੀ। ਵੈਸੇ ਮੈਂ ਕਿਸੇ ਨੂੰ ਨਹੀਂ ਕਿਹਾ ਇਸ ਦੇ ਘਰ ਵਾਲੇ ਨੂੰ ਮਾਰਨ ਵਾਸਤੇ, ਕਿਸੇ ਉੱਤੇ ਇਲਜ਼ਾਮ ਲਾਉਣ ਲੱਗਿਆਂ ਪਹਿਲਾਂ ਸੋਚ ਲਿਆ ਕਰ, ਚੰਗਾ? ਵੈਸੇ ਰੱਬ ਨੇ ਤੈਨੂੰ ਦਿਮਾਗ ਤਾਂ ਦਿੱਤਾ ਹੀ ਹੋਣਾ, ਕਦੇ ਕਦਾਂ ਇਸਤੇਮਾਲ ਵੀ ਕਰ ਲਿਆ ਕਰ। ਕਿੰਨੇ ਬੇਸ਼ਰਮ ਹੋ ਤੁਸੀਂ, ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ ਕਿ ਤੁਸੀਂ ਪੈਸਿਆਂ ਵਾਸਤੇ ਇੰਨੇ ਜ਼ਿਆਦਾ ਗਿਰ ਗਏ। ਅੱਜ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਇਸ ਪੈਸੇ ਦੀ ਭੁੱਖੀ ਤੇ ਚਲਾਕ ਔਰਤ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ। ਹੁਣ ਇਹਦਾ ਇਲਾਜ ਤਾਂ ਕਾਨੂੰਨ ਕਰੇਗਾ, ਆਈਪੀਸੀ ਸੈਕਸ਼ਨ 506 ਦੇ ਤਹਿਤ। ਬੀਬੀ ਜੀ ਤੁਸੀਂ ਤੇ ਤੁਹਾਡਾ ਮੁੰਡਾ 7 ਸਾਲ ਦੇ ਲਈ ਜੇਲ੍ਹ ਚ ਜਾਓਗੇ। ਜੇ ਤੁਹਾਨੂੰ ਮੇਰੇ ਖਿਲਾਫ ਕੋਈ ਸਬੂਤ ਮਿਲ ਜੇ ਨਾ ਤਾਂ ਆ ਜਾਣਾ ਮੇਰੇ ਘਰੇ ਮੈਨੂੰ ਹੱਥ ਕੜੀ ਪਾਉਣ ਵਾਸਤੇ। ਜੀ ਬੀਬੀ ਜੀ। ਹੁਣ ਮੈਂ ਜਾ ਸਕਦੀ ਹਾਂ ਬੀਬੀ ਜੀ? ਕੁਝ ਕਾਗਜ਼ੀ ਕਾਰਵਾਈ ਕਰਨੀ ਸੀ, ਉਸ ਤੋਂ ਬਾਅਦ ਉਹ ਸਭ ਮੇਰਾ ਪੁੱਤਰ ਕਰ ਦੂਗਾ।
ਹਾਏ ਮੇਰੇ ਰੱਬਾ, ਅੱਜ ਤਾਂ ਹੱਦ ਹੀ ਹੋ ਗਈ ਤੁਹਾਡੇ ਵਾਲੀ। ਮਤਲਬ ਕਿ ਸਰਗੁਣ ਤੇ ਮੰਮੀ ਦਾ ਰਿਸ਼ਤਾ ਸੁਧਰਨ ਦੀ ਬਜਾਏ ਹੋਰ ਵਿਗੜਦਾ ਜਾ ਰਿਹਾ। ਜਿਹੜੀ ਥੋੜੀ ਬਹੁਤ ਉਮੀਦ ਬਚੀ ਸੀ ਉਹ ਵੀ ਅੱਜ ਖਤਮ ਹੋ ਗਈ। ਯੂਵੀ, ਮੈਨੂੰ ਸੱਚ ਸੱਚ ਦੱਸ ਦੇ ਕਿ ਉਸ ਦਿਨ ਤੂੰ ਸ਼ਰਾਬ ਪੀ ਕੇ ਜਦੋਂ ਆਇਆ ਸੀ ਕਿਸ ਨੂੰ ਕੁੱਟ ਕੇ ਆਇਆ ਸੀ? ਮੇਰੇ ਨਾਲ ਝੂਠ ਨਾ ਬੋਲੇ ਯੂਵੀ, ਮੇਰਾ ਦਿਮਾਗ ਬਹੁਤ ਖਰਾਬ ਹੈ। ਮੰਮੀ ਜੀ, ਮੈਂ ਉਸ ਬੰਦੇ ਤੋਂ ਕਰਜ਼ ਦੀ ਕਿਸ਼ਤ ਮੰਗੀ ਤੇ ਉਹ ਤੁਹਾਨੂੰ ਹੀ ਪੁੱਠਾ ਸਿੱਧਾ ਬੋਲਣ ਲੱਗ ਪਿਆ। ਆਈ ਐਮ ਸੌਰੀ ਮੰਮੀ ਜੀ, ਤੁਹਾਨੂੰ ਮੇਰੇ ਕਰਕੇ ਸਭ ਝੇਲਣਾ ਪਿਆ। ਉਸ ਬਦਤਮੀਜ਼ ਤੇ ਹੰਕਾਰੀ ਕੁੜੀ ਦੇ ਚੱਕਰ ਚ ਮੈਨੂੰ ਇੱਥੋਂ ਤੱਕ ਆਣਾ ਪੈ ਗਿਆ। ਸ਼ਰਾਬ ਤੂੰ ਪੀਤੀ ਤੇ ਬਦਲਾ ਵਾਸਤੇ ਮੇਰੇ ਕੋਲੋਂ ਲਿਆ। ਮੈਂ ਤੈਨੂੰ ਕਿਹਾ ਸੀ ਨਾ ਕਿ ਸ਼ਰਾਬ ਚੰਗੀ ਚੀਜ਼ ਨਹੀਂ, ਇਸੇ ਲਈ ਮੈਂ ਤੈਨੂੰ ਉਸ ਦਿਨ ਰਾਤ ਨੂੰ ਬਾਹਰ ਸੌਣ ਦੀ ਸਜ਼ਾ ਦਿੱਤੀ ਸੀ। ਹੁਣ ਇਹ ਕੇਸ ਤੂੰ ਮੁਕਾਏਗਾ, ਕਿਵੇਂ ਮੁਕਾਏਗਾ ਮੈਂ ਨਹੀਂ ਜਾਣਦੀ, ਪਰ ਇੱਕ ਗੱਲ ਯੂਵੀ ਯਾਦ ਰੱਖ ਕਿ ਮੈਂ ਦੁਬਾਰਾ ਇੱਥੇ ਨਾ ਆਵਾਂ। ਬਾਕੀ ਰਹੀ ਉਸ ਕੁੜੀ ਦੇ ਦਿਮਾਗ ਨੂੰ ਟਿਕਾਣੇ ਲਿਆਉਣ ਦੀ ਗੱਲ, ਉਹ ਮੈਂ ਆਪੇ ਹੀ ਵੇਖ ਲਾਂਗੀ। ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਇੱਥੇ ਸਭ ਮੈਂ ਸਾਂਭ ਲਾਂਗਾ। ਤੁਹਾਨੂੰ ਮੇਰੇ ਕਰਕੇ ਇੱਥੇ ਆਣਾ ਪਿਆ। ਦੇਖ ਪੁੱਤਰ, ਮੈਂ ਆਪਣੀ ਧੀ ਸਰਗੁਣ ਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਨੀ ਆ। ਉਹ ਬਿਨਾਂ ਵਜ੍ਹਾ ਨਾਲ ਕਿਸੇ ਦੇ ਉੱਤੇ ਇੰਨਾ ਗੁੱਸਾ ਨਹੀਂ ਕਰਦੀ। ਅੱਜ ਤੱਕ ਉਹਨੇ ਸਿਰਫ ਆਪਣੇ ਪਿਓ ਤੇ ਇੰਨਾ ਗੁੱਸਾ ਕੀਤਾ ਕਿਉਂਕਿ ਉਹ ਉਹਨਾਂ ਤੇ ਭਰੋਸਾ ਕਰਦੀ ਸੀ। ਪਰ ਜਦ ਉਹਦੇ ਪਿਓ ਨੇ ਉਹਦਾ ਭਰੋਸਾ ਤੋੜਿਆ ਤਾਂ ਉਹ ਉਹਨਾਂ ਨਾਲ ਨਫ਼ਰਤ ਕਰਨ ਲੱਗ ਪਈ। ਅੱਜ ਉਹਦੀ ਨਜ਼ਰਾਂ 'ਚ ਉਹੀ ਨਫ਼ਰਤ ਤੇ ਉਹੀ ਗੁੱਸਾ ਮੈਂ ਤੇਰੇ ਲਈ ਵੇਖਿਆ ਹੈ। ਪੁੱਤਰ, ਭਾਵੇਂ ਤੂੰ ਮੰਨ ਜਾਂ ਨਾ ਮੰਨ, ਭੁੱਲ ਭੁਲੇਖੇ ਹੀ ਸਹੀ, ਪਰ ਤੂੰ ਕੋਈ ਇਹੋ ਜਿਹੀ ਬਹੁਤ ਵੱਡੀ ਗਲਤੀ ਕਰਤੀ ਹੈ ਜਿਹਦੇ ਨਾਲ ਸਰਗੁਣ ਦਾ ਬਹੁਤ ਜ਼ਿਆਦਾ ਦਿਲ ਦੁਖਿਆ ਹੈ। ਜੇ ਤੂੰ ਉਹਨੂੰ ਮਨਾਉਣਾ ਚਾਹੁੰਦਾ ਹੈ ਨਾ ਤਾਂ ਪਹਿਲਾਂ ਇਹ ਪਤਾ ਕਰ ਕਿ ਤੂੰ ਇਹੋ ਜਿਹਾ ਕੀ ਕੀਤਾ ਹੈ ਜਿਹਦੇ ਨਾਲ ਉਹ ਤੇਰਾ ਚਿਹਰਾ ਵੀ ਨਹੀਂ ਅੱਜ ਵੇਖਣਾ ਚਾਹੁੰਦੀ। ਇਹਨੂੰ ਕੀ ਹੋ ਗਿਆ ਮੰਮੀ? ਹੋਰ ਕਿੰਨੀ ਕੁ ਦੇਰ ਆ ਸਕੂਟੀ ਨੂੰ ਧੂਵੇਂਗੀ ਪੁੱਤਰ? ਇਹ ਵੀ ਮੇਰੇ ਵਰਗੀ ਬੁੱਢੀ ਹੋ ਗਈ ਆ, ਚਲਦੇ ਚਲਦੇ ਰੁਕ ਜਾਂਦੀ ਆ। ਮੰਮੀ, ਤੁਸੀਂ ਮੇਰੀ ਸਕੂਟੀ ਨੂੰ ਨਾ ਪੁੱਛਣਾ ਗਿਆ ਕਰੋ, ਤੁਹਾਨੂੰ ਪਤਾ ਇਸ ਸਕੂਟੀ ਮੇਰੇ ਕਿੰਨੇ ਕੰਮ ਆਉਂਦੀ ਹੈ। ਹੁਣੇ ਹੁਣੇ ਰਾਣੋ ਦੀਦੀ ਨੂੰ ਹਸਪਤਾਲ ਛੱਡ ਕੇ ਆਈ ਹੈ ਇਹ ਸਕੂਟੀ। ਉਹ ਚੰਗਾ ਬਾਬਾ, ਮਾਫ ਕਰ ਦੇ ਮੈਨੂੰ। ਤੂੰ ਜ਼ਰਾ ਸੋਚ ਪੁੱਤਰ, ਮੈਂ ਤੇਰੀ ਸਕੂਟੀ ਨੂੰ ਮਾੜਾ ਜਿਹਾ ਉੱਚਾ ਨੀਵਾਂ ਕਹਿਤਾ ਤੇ ਤੈਨੂੰ ਕਿੰਨਾ ਬੁਰਾ ਲੱਗਿਆ, ਤੇ ਤੂੰ ਜਿਹੜਾ ਕਰਨ ਨੂੰ ਇੰਨਾ ਪੁੱਠਾ ਸਿੱਧਾ ਆਖਿਆ, ਪੁੱਤਰ ਉਹਨੂੰ ਕਿੰਨਾ ਬੁਰਾ ਲੱਗਿਆ ਹੋਏਗਾ। ਤੁਹਾਡੇ ਦੋਵਾਂ 'ਚ ਆਖਰ ਹੋਇਆ ਕੀ ਹੈ, ਮੈਨੂੰ ਮਾੜਾ ਜਿਹਾ ਦੱਸ ਤਾਂ। ਵਾਹ ਮੰਮੀ, ਤੁਹਾਨੂੰ ਵੀ ਨਾ ਮੰਨਣਾ ਪਏਗਾ, ਤੁਸੀਂ ਕਿੱਥੇ ਦੀ ਗੱਲ ਕਿੱਥੇ ਜੋੜ ਦਿੱਤੀ। ਮੰਮੀ, ਮੈਂ ਨਾ ਹਜੇ ਤੁਹਾਨੂੰ ਕੁਛ ਨਹੀਂ ਦੱਸ ਸਕਦੀ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਜਦੋਂ ਸਹੀ ਟਾਈਮ ਆਏਗਾ ਨਾ ਮੈਂ ਤੁਹਾਨੂੰ ਸਭ ਕੁਛ ਸੱਚ ਸੱਚ ਦੱਸ ਦਿਆਂਗੀ, ਪਰ ਉਦੋਂ ਤੱਕ ਤੁਸੀਂ ਮੈਨੂੰ ਇਸ ਮਾਮਲੇ 'ਚ ਕੁਛ ਨਹੀਂ ਪੁੱਛੋਗੇ। ਚੰਗਾ ਬਾਬਾ, ਸਕੂਟੀ ਵੇਖ ਤੂੰ। ਹੋ ਗਈ, ਚੱਲ। Thank you.
ਜੇ ਕੋਈ ਤੇਰੀ ਭੈਣ ਦੀ ਇੱਜ਼ਤ ਤੇ ਹੱਥ ਪਾਊਗਾ ਤਾਂ ਤੂੰ ਕੀ ਕਰੇਂਗੀ? ਮੈਂ ਉਹਦੇ ਦੋਵੇਂ ਹੱਥ ਤੋੜ ਦੂੰਗੀ। ਬਿਲਕੁਲ ਸਹੀ, ਜੋ ਹੁਣ ਤੂੰ ਕਿਹਾ ਨਾ ਤਾਂ ਬਸ ਫਿਰ ਕਰਦੇ ਹੋਈ। ਰੱਬ ਦਾ ਵਾਸਤਾ ਮੈਨੂੰ ਬਖਸ਼ ਦੋ, ਰੱਬ ਦਾ ਵਾਸਤਾ। ਸਾਨਵੀ, ਜੇ ਤੁਹਾਡੀ ਭੈਣਾਂ ਤੇ ਕੋਈ ਗੰਦੀ ਨਿਗਾਹ ਰੱਖੇਗਾ ਫਿਰ ਤੁਸੀਂ ਕੀ ਕਰੋਗੇ? ਮੈਂ ਉਹਨੂੰ ਅੰਨਿਆ ਕਰ ਦੂੰਗੀ। ਤਾਂ ਬਸ ਫਿਰ ਕਰ ਦਿਓ ਤੁਸੀਂ ਇਹਨੂੰ ਅੰਨਾ। ਮੈਂ ਆਪਣੀ ਗਲਤੀ ਮੰਨਦਾ, ਮੈਨੂੰ ਜਾਣ ਦੋ ਯਾਰ। ਓਏ ਲੋਕੋ, ਇਹਨਾਂ ਕੁੜੀਆਂ ਨੂੰ ਕਹਿ ਦੋ ਉਹ ਮੈਨੂੰ ਜਾਣ ਦੇਣਗੀਆਂ। ਤੁਹਾਡੀਆਂ ਧੀਆਂ ਤੁਹਾਡੀਆਂ ਇੱਜ਼ਤ ਵੀ ਨੇ ਤੇ ਤੁਹਾਡਾ ਗਰੂਰ ਵੀ। ਜੇ ਤੁਹਾਡੀ ਇੱਜ਼ਤ ਤੇ ਗਰੂਰ ਤੇ ਹੱਥ ਪਾਉਣ ਦੀ ਕੋਸ਼ਿਸ਼ ਕਰੇ ਤਾਂ ਫਿਰ ਤੁਸੀਂ ਕੀ ਕਰੋਗੇ? ਜੇ ਦਿਨ ਨੂੰ ਆਪਣੇ ਪੁੱਤਰ ਦੀ ਜ਼ਿੰਦਗੀ ਦੇ ਖਾਸ ਦਿਨ ਨਾਲ ਕਿਵੇਂ ਮਿਲਾ ਸਕਦੀ ਆ? ਨਹੀਂ, ਅੱਜ ਇਹ ਮੰਗਣੀ ਕਿਸੇ ਵੀ ਹਾਲ ਚ ਨਹੀਂ ਹੋ ਸਕਦੀ। ਹੁਣ ਮੰਗਣੀ ਨਹੀਂ, ਸਿੱਧਾ ਵਿਆਹ ਹੀ ਹੋਏਗਾ ਪੂਰੇ 2 ਦਿਨ ਬਾਅਦ। ਜਿੰਦਰ ਬੀਬੀ ਜੀ, ਜੇ ਇਸ ਤਰ੍ਹਾਂ ਤੁਹਾਡੀ ਬੇਇੱਜ਼ਤੀ ਹੋਣ ਨਾਲ ਮੇਰਾ ਫਾਇਦਾ ਹੁੰਦਾ ਹੈ ਤਾਂ ਫਿਰ ਮੈਂ ਚਾਹੁੰਦੀ ਹਾਂ ਕਿ ਤੁਹਾਡੀ ਬੇਇੱਜ਼ਤੀ ਬਾਰ ਬਾਰ ਹੁੰਦੀ ਰਹੇ। ਆ ਕੀ ਕਰਤਾ ਸਰਗੁਣ, ਤੂੰ ਆਪਣੇ ਰਿਸ਼ਤੇ ਤੇ ਕੁਲਾੜੀ ਮਾਰਤੀ। ਦੀਦੀ, ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਤਾਂ ਤੁਹਾਡੇ ਕਹਿਣ ਤੇ ਉਹ ਆਸ਼ਾ ਦਾ ਘਰ ਚੈੱਕ ਕਰਨ ਗਿਆ ਸੀ ਵੀ ਉੱਥੇ ਚੋਰਾਂ ਨੇ ਚੋਰੀ ਕੀਤੀ ਹੈ ਜਾਂ ਨਹੀਂ। ਹੁਣ ਮੈਨੂੰ ਕੀ ਪਤਾ ਸੀ,
ਕਿ ਉਹ ਮੇਰੇ ਤੇ ਝੂਠਾ ਇਲਜ਼ਾਮ ਲਾ ਕੇ ਮੈਨੂੰ ਹਵਾਲਾਤ ਚ ਬੰਦ ਕਰ ਦੇਣਗੇ। ਦੀਦੀ, ਉਹ ਸਰਗੁਣ ਦੀ ਦੁਸ਼ਮਣੀ ਤੁਹਾਡੇ ਨਾਲ ਸੀ, ਪਰ ਕੱਢੀ ਤੁਹਾਡੇ ਭਰਾ ਨਾਲ ਹੈ। ਤੂੰ ਫਿਕਰ ਨਾ ਕਰ ਭਰਾਵਾ, ਤੇਰੇ ਲੱਗੀ ਇੱਕ ਇੱਕ ਸੱਟ ਦਾ ਬਦਲਾ ਲਊਂਗੀ ਮੈਂ ਉਸ ਸਰਗੁਣ ਤੋਂ। ਮੈਨੂੰ ਨੀਵਾਂ ਦਿਖਾਉਣ ਲਈ ਉਹਨੇ ਮੇਰੇ ਭਰਾ ਦਾ ਇਸਤੇਮਾਲ ਕੀਤਾ। ਹੁਣ ਮੈਂ ਉਹਨੂੰ ਉਹਦੀ ਅਸਲੀ ਔਕਾਤ ਦਿਖਾਉਣ ਦੇ ਲਈ ਨਾ ਉਹਦੀ ਭੈਣ ਦਾ ਇਸਤੇਮਾਲ ਕਰਾਂਗੀ। ਇਹ ਮੇਰਾ ਵਾਅਦਾ ਹੈ ਤੇਰੇ ਨਾਲ। ਜਿਹੜੀ ਕੁੜੀ ਨੇ ਤੈਨੂੰ ਥੱਪੜ ਮਾਰਿਆ ਨਾ ਕਵਲ, ਮੈਂ ਉਹਨੂੰ ਤੇਰੇ ਸਾਹਮਣੇ ਲਿਆ ਕੇ ਸਿਰ ਚੁਕਾਉਣ ਲਈ ਮਜਬੂਰ ਕਰ ਦਿਆਂਗੀ। ਜੇ ਮੈਂ ਉਹਨੂੰ ਤੇਰਾ ਗੁਲਾਮ ਨਾ ਬਣਾਦਾ ਤੇ ਮੇਰਾ ਨਾਂ ਵੀ ਮੇਨਕਾ ਨਹੀਂ। ਉਹ ਤਾਂ ਠੀਕ ਹੈ ਦੀਦੀ, ਪਰ ਪਹਿਲਾਂ ਮੈਨੂੰ ਇੱਥੋਂ ਬਾਹਰ ਕੱਢੋ। ਤੂੰ ਫਿਕਰ ਨਾ ਕਰ ਕਵਲ, ਤੂੰ ਕੱਲ ਤੱਕ ਬਾਹਰ ਆ ਜਾਏਗਾ। ਮੈਂ ਸਾਰਾ ਇੰਤਜ਼ਾਮ ਕਰ ਲਿਆ। ਪਰ ਕਿਵੇਂ? ਮੇਰੇ ਤੇ ਤਾਂ ਇੱਕ ਕੁੜੀ ਨਾਲ ਬਦਤਮੀਜ਼ੀ ਕਰਨ ਦਾ ਇਲਜ਼ਾਮ ਲੱਗਿਆ, ਮੈਂ ਬਾਹਰ ਕਿਵੇਂ ਆ ਸਕਦਾ? ਉਹਨੂੰ ਹਟਾਉਣਾ ਆਸਾਨ ਨਹੀਂ। ਤੂੰ ਆਪਣੀ ਭੈਣ ਨੂੰ ਸਮਝਿਆ ਕੀ ਹੈ? ਤੇਰੀ ਇਹ ਭੈਣ ਕੀ ਕਰ ਸਕਦੀ ਹੈ ਨਾ, ਇਸ ਗੱਲ ਦਾ ਤਾਂ ਤੈਨੂੰ ਅੰਦਾਜ਼ਾ ਵੀ ਨਹੀਂ ਹੈ ਕਵਲ। ਕਵਲ, ਮੈਂ ਆਪਣੇ ਸਾਰੇ ਤਾਸ ਦੇ ਪੱਤੇ ਨਾ ਵਿਛਾ ਕੇ ਆਈ ਆ। ਤੂੰ ਕੱਲ ਤੱਕ ਬਾਹਰ ਹੋਏਗਾ, ਉਹ ਵੀ ਪੂਰੇ ਕਾਨੂੰਨੀ ਤਰੀਕੇ ਨਾਲ। ਕੱਲ ਤੱਕ? ਮੈਂ ਤੇਰੀ ਬੇਲ ਦਾ ਪੂਰਾ ਇੰਤਜ਼ਾਮ ਕਰਕੇ ਆਈ ਆ। ਇਹਦਾ ਮਤਲਬ ਮੈਨੂੰ ਅੱਜ ਸਾਰੀ ਰਾਤ ਇੱਥੇ ਗੁਜ਼ਾਰਨੀ ਪਊ? ਨਾ ਦੀਦੀ। ਬਸ ਕਵਲ, ਅੱਜ ਦੀ ਰਾਤ ਔਖੇ ਸੌਖੇ ਕੱਢ ਲੈ। ਮੈਂ ਤੇਰੀ ਇਸ ਰਾਤ ਦੇ ਪਲ ਪਲ ਦਾ ਬਦਲਾ ਲਾਂਗੀ ਉਸ ਤੋਂ, ਉਹ ਕੁੜੀ ਦੀ ਕੁੜੀ ਤੋਂ। ਵੈਸੇ ਵੀ ਮੈਂ ਉਸ ਤੋਂ ਬਹੁਤ ਪੁਰਾਣੇ ਹਿਸਾਬ ਪੂਰੇ ਕਰਨੇ ਨੇ, ਤੇ ਮੈਂ ਅਜਿਹਾ ਹਿਸਾਬ ਪੂਰਾ ਕਰਾਂਗੀ ਨਾ ਕਿ ਉਹ ਵੀ ਸਾਰੀ ਜ਼ਿੰਦਗੀ ਯਾਦ ਰੱਖੇਗੀ। ਯਾਦ ਇਸ ਟਾਈਮ ਲੱਗਦਾ ਆ ਕਿ ਆਪਣੇ ਕੋਲ ਇੱਕੋ ਹੀ ਰਾਹ ਆ। ਜਿਸ ਰਾਣੋ ਦੇ ਘਰ ਵਾਲੇ ਕਰਕੇ ਸਾਰੀ ਗੜਬੜ ਹੋਈ ਹੈ ਨਾ, ਹੁਣ ਉਸ ਦੇ ਜ਼ਰੀਏ ਹੀ ਤੂੰ ਸਰਗੁਣ ਦਾ ਵਿਸ਼ਵਾਸ ਵਾਪਸ ਪਾ ਸਕਦਾ ਆ। ਪਰ ਉਹ ਕਿਦਾਂ ਦੀ? ਉਹ ਇਦਾਂ, ਸਭ ਤੋਂ ਪਹਿਲਾਂ ਤੈਨੂੰ ਰਾਣੋ ਦੇ ਘਰ ਵਾਲੇ ਦਾ ਇਲਾਜ ਕਰਾਉਣਾ ਪਏਗਾ, ਤੇ ਉਹ ਵੀ ਬਿਨਾਂ ਸਰਗੁਣ ਨੂੰ ਪਤਾ ਹੋਇਆ, ਤੇ ਉਸ ਤੋਂ ਬਾਅਦ ਰਾਣੋ ਨੂੰ ਪਿਆਰ ਨਾਲ ਸਮਝਾ ਕੇ ਮੰਮੀ ਜੀ ਦੇ ਖਿਲਾਫ ਕੇਸ ਨੂੰ ਵਾਪਸ ਲੈਣਾ ਪਏਗਾ, ਤੇ ਉਸ ਤੋਂ ਬਾਅਦ ਸਰਗੁਣ ਨੂੰ ਆਪਣੇ ਦਿਲ ਦੀ ਗੱਲ ਕਹਿ ਦੇ। ਕਦੋਂ ਤੱਕ ਵਨ ਸਾਈਡਡ ਲਵਰ ਬਣ ਕੇ ਜਿਉਂਦਾ ਰਹੇਗਾ ਤੂੰ? ਦੇਖ ਯੁਵਰਾਜ, ਇੱਕ ਸੱਚ ਇਹ ਵੀ ਹੈ ਕਿ ਤੇਰਾ ਭਵਿੱਖ ਸਰਗੁਣ ਦੀ ਇੱਕ ਹਾਂ ਤੇ ਇੱਕ ਨਾਂ ਤੇ ਟਿਕਿਆ ਹੋਇਆ ਆ। ਬਾਕੀ ਸਭ ਆਪਾਂ ਬਾਅਦ ਚ ਵੇਖਾਂਗੇ, ਪਹਿਲਾਂ ਸਾਨੂੰ ਇਹ ਤਾਂ ਪਤਾ ਚੱਲੇ ਕਿ ਉਹਦੇ ਦਿਲ ਚ ਕੀ ਹੈ। ਸਰਗੁਣ ਦੇ ਦਿਲ ਸਿਰਫ ਨਫ਼ਰਤ ਹੈ ਮੇਰੇ ਲਈ, ਸਿਰਫ ਨਫ਼ਰਤ। ਨਹੀਂ ਯੁਵਰਾਜ, ਉਹ ਨਫ਼ਰਤ ਨਹੀਂ, ਉਹ ਗਲਤ ਫਹਿਮੀ ਆ। ਜੇ ਤੂੰ ਇੱਕ ਵਾਰੀ ਉਹਨੂੰ ਕਹਿ ਦੇਗਾ ਨਾ ਕਿ ਤੂੰ ਉਹਨੂੰ ਬਹੁਤ ਪਿਆਰ ਕਰਦਾ, ਉਹ ਸਾਰੀਆਂ ਪੁਰਾਣੀਆਂ ਗੱਲਾਂ ਭੁੱਲ ਜਾਏਗੀ। ਪ੍ਰਦੀਪ, ਇਸ ਸਭ ਦੇ ਵਾਸਤੇ ਹੁਣ ਟਾਈਮ ਹੀ ਕਿੱਥੇ ਬਚਿਆ? ਮੰਮੀ ਤਾਂ ਹਰਲੀਨ ਦੇ ਨਾਲ ਮੇਰਾ 2 ਦਿਨ ਬਾਅਦ ਵਿਆਹ ਕਰਾ ਰਹੇ ਨੇ। ਫੇਰ ਕੀ ਹੋਇਆ? ਬਹੁਤ ਹੁੰਦੇ ਆ 2 ਦਿਨ। ਉਹ ਪਾਗਲਾ, ਦੁਨੀਆਂ ਤਾਂ ਇੱਕ ਪਲ ਵਿੱਚ ਬਦਲ ਜਾਂਦੀ ਆ, ਇਹ ਤਾਂ ਫੇਰ ਵੀ 2 ਦਿਨ ਨੇ, ਆਪਾਂ ਬਹੁਤ ਕੁਝ ਕਰ ਸਕਦੇ ਇਹਨਾਂ 2 ਦਿਨਾਂ ਦੇ ਵਿੱਚ। ਥੈਂਕ ਯੂ ਦੀਪ, ਥੈਂਕ ਯੂ ਸੋ ਮਚ। ਜੇ ਤੁਸੀਂ ਨਾ ਆਉਂਦੇ ਤੇ ਦੀ ਮੇਰਾ ਕੀ ਹੋਣਾ ਸੀ? ਮੈਨੂੰ ਤੁਹਾਡੇ ਤੇ ਮਾਣ ਹੈ ਮਾਣ। ਅੱਜ ਤੁਸੀਂ ਫੇਰ ਨਾ ਮੇਰੇ ਦਿਲ ਚ ਇੱਕ ਵਾਰ ਉਮੀਦ ਦੀ ਕਿਰਨ ਜਗਾਤੀ ਹੈ। ਯੂਵੀ ਪੁੱਤਰ, ਤੁਹਾਨੂੰ ਪਤਾ
ਕੀ ਕਾਮਯਾਬ ਵਿਆਹ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ? ਹਰ ਰੋਜ਼ ਇੱਕ ਦੂਸਰੇ ਨੂੰ ਸਮਝਣਾ, ਇੱਕ ਦੂਸਰੇ ਕੋਲੋਂ ਸਿੱਖਣਾ। ਪੁੱਤਰ, ਤੇਰਾ ਵੀ ਤਾਂ ਹੁਣ ਵਿਆਹ ਹੋਣ ਵਾਲਾ ਹੈ ਨਾ? ਤਾਂ ਬੇਟਾ, ਜਿਵੇਂ ਤੂੰ ਆਪਣੇ ਸਾਰੇ ਕੰਮ ਦਿਲ ਨਾਲ ਕਰਦਾ, ਇਸੇ ਤਰ੍ਹਾਂ ਅੱਜ ਆਪਣੇ ਵਿਆਹ ਨੂੰ ਤੇ ਪੂਰੇ ਦਿਲ ਨਾਲ ਮਨਾ, ਖੁਸ਼ ਰਹਿ। ਹਰਲੀਨ ਤੇ ਤੇਰੇ ਵਿੱਚ ਬਹੁਤ ਫਰਕ ਹੈ, ਤੈਨੂੰ ਇਹ ਫੋਟੋ ਛੋਟੋ ਬਿਲਕੁਲ ਪਸੰਦ ਨਹੀਂ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਬੇਟਾ। ਪਰ ਪੁੱਤਰ, ਕਈ ਵਾਰ ਕਿਸੇ ਦੂਸਰੇ ਦੀ ਖੁਸ਼ੀ ਲਈ ਆਪਣੀ ਖੁਸ਼ੀ ਨੂੰ ਪਾਸੇ ਰੱਖ ਕੇ, ਮਨ ਨੂੰ ਮਾਰ ਕੇ ਕੁਝ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ। ਇਸੇ ਦਾ ਤੇ ਨਾਮ ਪਿਆਰ ਹੈ। ਹਾਂ ਬੱਚੇ, ਇੱਕ ਵਾਰ ਉਸ ਤੋਂ ਸਮਝ ਕੇ ਤਾਂ ਵੇਖ। ਦੇਖੀ ਕਿਵੇਂ ਤੁਸੀਂ ਬਿਨਾਂ ਕੁਝ ਬੋਲੇ ਇੱਕ ਦੂਜੇ ਦੀ ਗੱਲ ਨੂੰ ਸਮਝ ਲਓਗੇ। ਤੁਹਾਨੂੰ ਕੁਝ ਵੀ ਬੋਲਣ ਦੀ ਲੋੜ ਹੀ ਨਹੀਂ ਪਏਗੀ ਬੇਟਾ। ਯੂ ਵੀ ਆਪਣਾ 100% ਦੇ। ਜਦ ਦੋ ਲੋਕਾਂ ਦੇ ਵਿੱਚ ਪਿਆਰ ਹੁੰਦਾ ਨਾ, ਤਾਂ ਇੱਕ ਦੂਜੇ ਦੀ ਦਿਲ ਦੀ ਗੱਲ ਆਪਣੇ ਆਪ ਹੀ ਸਮਝ ਲੈਂਦੇ ਨੇ, ਤੇ ਇਸ ਨੂੰ ਕਹਿੰਦੇ ਨੇ ਸੱਚਾ ਪਿਆਰ, ਜਿਹੜਾ ਪਿਆਰ ਮੰਮੀ ਤੇ ਮੇਰੇ ਦੋਨਾਂ ਵਿੱਚ ਆ। Z5 ਐਪ ਡਾਊਨਲੋਡ ਕਰੋ ਤੇ ਵੇਖੋ ਸਾਰੇ ਐਪੀਸੋਡ ਬਿਲਕੁਲ ਫ੍ਰੀ।